जी का खालसा वाहेगुरु जी की फतेह। अज सुल्तानपुर लोधी विखे असी सारे गुरु घर के दर्शनों लिए जा रहे हैं ते अगे शस्त्रां दा मार्च कढ़िया जा रहा। जिहड़े शस्त्र ने यह हमारे पीर गुरु साहब के बचन ने भी ये साडे पीर ने। अज असी शस्त्रां दी गवाही दे विच नगारे की चोड़ ते शहर चों लंघ रहे हैं ते हुकूमत नूं इह दस रहे हैं भी खालसा जे जिउंदा है। सारे गुरु घर दर्शन करके फिर वापसी आपां गुरद्वारा श्री बेर साहब विखे ही आपां जिहड़ा वा समाप्ति करनी। खालसा वाहिगुरु जी की फतेह। जी हमरे दोस्त सब तुम काव आप हादे मोहे बचाव सुखी बसे मोरो परिवार सेवक सिख सबे करतारा मोर अच्छा निज करते करिए सब बैरन को आस संघरिए ਜੋ ਯਾਹੇ ਸੁਰ ਸੁਨਾ ਪਾਵੇ ਸੁਨੇ ਮੂੜ ਚਤਲਾਏ ਚਤੁਰਤਾ ਆਵੇ ਦੁਖ ਦਰਦ ਪਿਆਰ ਸਤਿਕਾਰ ਦੇ ਨਾਲ ਬਿਲਕੁਲ ਪਿਆਰ ਨਾਲ ਦਸ ਆਪਣਾ ਕੇ ਰੱਖੋ ਸੇਵਾ ਦਾ ਸੰਗਤ ਨੂੰ ਐਦਾਂ ਕਹਿਣਾ ਵਾਹਿਗੁਰੂ ਜੀ ਪਾਸੇ ਹੋ ਜਾਓ ਬਸ ਹੋਰ ਨਹੀਂ ਕੁਛ ਸ਼ਬਦ ਵਰਤੋ ਵਾਹਿਗੁਰੂ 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 ਇੱਦਾਂ ਲੱਗਦਾ ਜਦੋਂ ਦੀ ਜੀ ਆਏ ਨੇ ਸਿੱਖ ਪੰਥ ਦੀ ਵਾਰ ਡੋਰ ਸੰਭਾਲੀ ਨੇ ਜਿਵੇਂ ਲਵਾਰਸਾਂ ਨੂੰ ਕੋਈ ਬਾਪ ਮਿਲ ਗਿਆ ਹੋਵੇ ਇੱਦਾਂ ਦਾ ਹਰੇਕ ਨੂੰ ਫੀਲ ਹੋ ਰਿਹਾ ਜੀ ਕਿ ਸਾਡੀ ਗੱਲ ਰੱਖਣ ਵਾਲਾ ਆ ਗਿਆ ਵਾ। ਇਹ ਨਹੀਂ ਕਿ ਅਸੀਂ ਕਿਸੇ ਦੇ ਮੂੰਹ ਵਾਲੇ ਵਹਿੰਦੇ ਰਵਾਂਗੇ। ਉਹ ਦਿਨ ਗਏ ਹੁਣ ਜਦੋਂ ਸਿੱਖ ਕੌਮ ਦਬਕੀ ਹੀ ਚੁੱਪ ਕਰ ਜਾਂਦੀ ਸੀ ਪਰ ਹੁਣ ਕੋਈ ਸਾਡੀ ਗੱਲ ਰੱਖਣ ਵਾਲਾ ਆ ਗਿਆ ਹੈ। ਇਹੋ ਹੀ ਸਾਰਿਆਂ ਨੂੰ ਸੁਨੇਹਾ ਹੈ ਕਿ ਵੱਧ ਚੜ ਕੇ ਜੁੜੋ ਜੀ ਨਾਲ। ਜੀ ਇਹ ਜੋ ਸ਼ਸਤਰਾਂ ਦਾ ਪ੍ਰਦਰਸ਼ਨ ਹੈ ਕਈ ਕਹਿ ਰਹੇ ਆ ਵੀ ਇਹ ਸ਼ਸਤਰਾਂ ਦਾ ਪ੍ਰਦਰਸ਼ਨ ਕਰ ਰਹੇ ਕੋਈ ਸ਼ਸਤਰਾਂ ਦਾ ਪ੍ਰਦਰਸ਼ਨ ਨਹੀਂ ਆ ਵਾਹਿਗੁਰੂ ਜੀ। ਠੀਕ ਹੈ ਜੀ ਇਹ ਸਿੰਘ ਦੱਸਦੇ ਆ ਵੀ ਅਸੀਂ ਕਿਸੇ ਨੂੰ ਡਰਾਉਣ ਵਾਸਤੇ ਨਹੀਂ ਇਹ ਦੱਸਦੇ ਆ ਵੀ ਅਸੀਂ ਅੰਮ੍ਰਿਤਪਾਲ ਵੀਰ ਦੇ ਨਾਲ ਵਾ। ਠੀਕ ਆ ਵੀ ਅਸੀਂ ਜਾਨਾਂ ਦੇਣ ਨੂੰ ਤਿਆਰ ਹਾਂ। ਸਾਡਾ ਇੱਕ ਹੀ ਰਾਇਨਾ ਨੇ ਖੋਲਿਆ ਦੀਪ ਸਿੱਧੂ। ਠੀਕ ਆ ਅਸੀਂ ਕਾਲਪੁਰਖ ਕਿਰਪਾ ਕਰੇ ਅਸੀਂ ਦੂਜਾ ਨਹੀਂ ਗੁਆਚਣ ਦੇਣਾ ਅਸੀਂ ਇਹਨੂੰ ਸਾਂਭ ਕੇ ਰੱਖਾਂਗੇ। ਪੁਰਜਾ ਪੁਰਜਾ ਕੱਟ ਮਾਰੈ ਪੁਰਜਾ ਪੁਰਜਾ ਕੱਟ ਮਾਰੈ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸਹਿਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਵੀ ਸੱਚ ਇੱਕ ਓਂਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸਹਿਭੰ ਗੁਰਪ੍ਰਸਾਦ ਜਪ ਵਾਹਿਗੁਰੂ ਸਤਨਾਮ ਸੱਚੇ ਪਾਤਸ਼ਾਹ ਜੀ ਚੜ੍ਹਦੀ ਕਲਾ ਵਾਹਿਗੁਰੂ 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 ਜੀ ਕੀ ਦਿੱਤਿਆਂ ਬਾਜਨੀ ਰਹਿਣਾ ਧਰਮ ਸਿਰ ਦਿੱਤਿਆਂ ਬਾਜਨੀ ਰਹਿਣਾ ਲੱਗ ਜਾਵੇ ਸਤਿਗੁਰ ਦੇ ਲੇਖੇ ਲੱਗ ਜਾਵੇ ਸਤਿਗੁਰ ਦੇ ਲੇਖੇ ਲੱਗ ਜਾਵੇ ਭਗਤ ਸੂਰਮਾ ਤੇ ਦਾਨ ਕਰਨ ਵਾਲਾ ਕੁੱਖੋਂ ਲਾਲ ਮਾਤਾ ਪੈਦਾ ਕਰੇ ਕੋਈ ਕੋਈ ਹਰ ਕੋਈ ਆਪਣੀ ਪੰਡ ਉਠਾਵਦਾ ਏ ਪੰਡ ਕਿਸੇ ਦੀ ਸੀਸ ਤੇ ਧਰੇ ਕੋਈ ਕੋਈ ਉਹ ਮਿੱਠਾ ਬੋਲਣੇ ਤੇ ਜੱਗ ਖੁਸ਼ੀ ਰਹਿੰਦਾ ਤੇ ਕੌੜਾ ਬੋਲਿਆ ਕਿਸੇ ਦਾ ਜਰੇ ਕੋਈ ਕੋਈ ਮਰਦੀ ਆਪਣੇ ਆਪ ਲਈ ਕੁੱਲ ਦੁਨੀਆ ਤੇ ਦੁੱਖੜੇ ਕੌਮ ਲਈ ਸੂਰਮਾ ਜਰੇ ਕੋਈ ਕੋਈ
ਲਾਦੇ ਲਾਦੇ ਨਾਂ ਕੀ ਹੈ ਤੇਰਾ ਨਾਂ ਕੀ ਹੈ ਕਰਨਵੀਰ ਸ਼੍ਰੀ ਸਾਹਿਬ ਸਿਰ ਤੇ ਬੰਨੀ ਹੋ ਜਾਂਦਾ ਬੱਟਾ ਸ਼੍ਰੀ ਸਾਹਿਬ ਕਿੱਥੇ ਤੇਰਾ ਉਹ ਤਾਂ ਗਾਤਰੇ ਪਾਈ ਜਾਂਦਾ ਵੱਡਾ ਵੱਡੀ ਸ਼੍ਰੀ ਸਾਹਿਬ ਪਾਣੀ ਚੁੱਕਾ ਆ ਇਹ ਨਹੀਂ ਕਰਨਾ ਕੰਮ ਅੱਗੇ ਇਹ ਕਿਹਨੇ ਸਿੱਖਿਆ ਸੀ ਤੈਨੂੰ ਇਹਨੇ ਪੁੱਤ ਕਰਨਾ ਕੋਈ ਕੰਮ ਠੀਕ ਆ ਸ਼੍ਰੀ ਸਾਹਿਬ ਗਾਤਰੇ ਪਾ ਵਧੀਆ ਧੰਨ ਬਾਬਾ ਦੀਪ ਸਿੰਘ ਜੀ ਧੰਨ ਬਾਬਾ ਦੀਪ ਸਿੰਘ ਸੁਰਜੀਤ ਛੱਡਣਾ ਵਾ ਪੁੱਤ ਜੇ ਛੱਡਣਾ ਵਾ ਤੇ ਪਹਿਲਾਂ ਨਾ ਤੈਨੂੰ 5-7 ਦਿਨ ਤੋਂ ਟੀਕੇ ਲਾਉਣ ਵਾਲਾ ਚੱਕਰ ਆ ਨਾ ਕਿਤੇ ਹਸਪਤਾਲ 'ਚ ਰਹਿਣਾ ਪੈਣਾ ਇਹ ਸਿੰਘ ਨੂੰ ਕਰਾਓ ਠੀਕ ਹੈ ਇਹ ਨੋਟਿਸ ਲੈ ਕੇ ਇਸ ਸਿੰਘ ਨੂੰ 5-7 ਦਿਨ ਜਿਹੜੀ ਦਵਾਈ ਦੀ ਲੋੜ ਹੈ ਦਿਓ ਉਸ ਤੋਂ ਬਾਅਦ 'ਚ ਇਹਨੂੰ ਉੱਥੇ ਪਿੰਡ ਭੇਜੋ ਬਾਬਾ ਜੀ ਮੈਂ ਕਰੀ ਨਸ਼ਾ ਛੁਡਾ ਦਿਓ ਫਿਰ ਬਾਬਾ ਜੀ ਮੈਂ ਗੁਰੂ ਵਾਲਾ ਬਣ ਜੂੰਗਾ ਮੁੜ ਕੇ ਨਹੀਂ ਇਹ ਕੰਮ ਕਰੂੰਗਾ ਬਾਬਾ ਜੀ ਮੈਂ ਛੁਡਾ ਦਿੰਦਾ ਕੋਈ ਨਹੀਂ ਮਾਲਕ ਕਿਰਪਾ ਕਰੇ ਬਾਬਾ ਜੀ ਸਭ ਕੁਝ ਦੇ ਸਕਦਾ ਕੋਈ ਨਹੀਂ ਮਾਲਕ ਕਰਨਗੇ ਕਿਰਪਾ ਸੱਚੇ ਪਾਤਸ਼ਾਹ ਠੀਕ ਹੈ 5-7 ਦਿਨ ਕੋਈ ਅੱਗੇ ਛੱਡਿਆ ਕਦੀ ਲਗਾਤਾਰ ਹੀ ਕਿੰਨੇ ਚਿਰ ਹੋ ਗਿਆ ਲੱਗੇ ਨੂੰ ਬਾਬਾ ਜੀ 5-6 ਸਾਲ 5-6 ਸਾਲ ਕਿੰਨੀ ਉਮਰ ਆ ਬਾਬਾ ਜੀ 23 ਸਾਲ 23 ਸਾਲ ਉਹ ਤਾਂ ਇੱਦਾਂ ਕਰ ਸੇਬੀ ਕੋਲੇ ਭੇਜ ਦਿੰਦੇ ਨਸ਼ਾ ਛਡਾਉਂਦਾ ਹਾਂ ਸੇਬੀ ਨੂੰ ਫੋਨ ਕਰੋ ਇਹਨੂੰ ਲੈ ਜਾਵੇ ਠੀਕ ਹੈ ਅਤੇ ਉਹਨੂੰ ਕਹੋ ਵੀ ਇਹਨੂੰ ਹਫ਼ਤਾ ਇੱਕ ਉੱਥੇ ਰੱਖਣਾ ਹਸਪਤਾਲ ਦੇ ਵਿੱਚ ਠੀਕ ਹੈ ਉੱਥੇ ਟੀਕੇ ਟੂਕੇ ਦਵਾਈਆਂ ਦਵਾਈਆਂ ਦੇ ਕੇ ਤਗੜਾ ਕਰਕੇ ਅਤੇ ਵਾਪਸ ਵੀਰ 'ਚ ਭੇਜੋ ਕੀ ਨਾਂ ਇਹਦਾ ਗੁਰਰਾਜ ਕੁਲਰਾਜ ਅੱਛਾ ਕੁਲਰਾਜ ਅਮਰ ਛਕਣਾ ਤੂੰ ਦਸਤਾਰ ਵੱਜੀ ਗਈ ਹੁਣ ਹੁਣ ਬੰਨ ਕੇ ਰੱਖ ਕਰਨੀ ਠੀਕ ਹੈ ਸਮਝ ਗਿਆ ਸਕੂਲੇ ਜਾਣਾ ਨਿਆਣੇ ਕਰਨਾ ਲੈ ਜਾਈਏ ਜਵਾਨ ਨੂੰ ਰੱਖ ਲਈਏ ਕੋਲ ਉਹ ਕਹਿੰਦਾ ਨਾਲ ਜਾਣਾ ਜਾਣਾ ਬਾਪੂ ਕੋਲ ਨਹੀਂ ਜਾਣਾ ਚੜ੍ਹ ਦੀ ਕਲਾ ਮਾਲਕ ਪੱਕਾ ਸੱਚੇ ਪਾਤਸ਼ਾਹ ਕੋਈ ਨੀ ਕਲਾ ਇਹਨਾਂ ਸ਼ਸਤਰ ਵਿਦਿਆ ਦਾ ਜਿਹੜਾ ਅਖਾੜਾ ਹੈ ਉਹ ਕਾਇਮ ਕੀਤਾ ਉੱਥੇ ਸ਼ਸਤਰ ਵਿਦਿਆ ਸਿਖਾਉਂਦੇ ਰਹੇ ਇਸ ਪ੍ਰਕਾਰ ਸਾਧ ਸੰਗਤ ਜੀ ਇਤਿਹਾਸਕ ਤੌਰ 'ਤੇ ਚੱਲੀਏ ਨਾ ਹੋਰ ਵੀ ਇੱਕ ਬੀਬੀ ਸ਼ਰਨ ਕੌਰ ਹੋਈ ਜੋ ਜਦੋਂ ਅਤੇ ਜੇ ਸਾਰਾ ਕੁਝ ਸਾਰੇ ਘਰ ਪੂਰੇ ਹੋ ਗਏ ਨੇ ਆਪਣੇ ਅਤੇ ਫਿਰ ਉੱਠੋ ਇਹ ਭੈਣੋ ਤੁਸੀਂ ਮਿਹਣਾ ਮਾਰੋ ਸ਼ਾਇਦ ਅਗਲਾ ਜਵੇ ਕਿਸੇ ਕਿਸੇ ਭੈਣਾਂ ਨੇ ਇੱਕ ਸਮੇਂ ਮਿਹਣਾ ਮਾਰਿਆ ਸੀ ਉੱਥੋਂ ਵੀਰ ਜਵਾਨੋ ਵੇ ਪੰਥ ਨੂੰ ਲੋੜ ਸਿਰਾਂ ਦੀ ਪੈ ਗਈ ਜਿਹੜੇ ਕਹਿੰਦੇ ਨੇ ਸਿਰ ਵਰਤੋ ਉਹਨਾਂ ਨੂੰ ਮੈਂ ਪੁੱਛਦਾ ਵੀ ਤੁਸੀਂ ਵਰਤ ਲਓ ਜਾਗ ਜਿਹੜਾ ਵਰਤ ਲਓ ਇੱਥੇ ਕਈਆਂ ਨੇ ਕੰਮ ਕੀ ਫੜ ਲਿਆ ਦੋ ਧਿਰਾਂ ਬਣ ਗਈਆਂ ਇੱਕ ਸਨਾਤਨੀ ਬਣ ਗਏ ਜਿਹੜੇ ਕਹਿੰਦੇ ਵੀ ਅਸੀਂ ਹਿੰਦੂਆਂ 'ਚ ਨਿਕਲੇ ਹਾਂ ਸੰਪਰਦਾਵਾਂ ਖੋਲ੍ਹ ਕੇ ਬੈਠੇ ਨੇ ਵੱਡੀ ਵੱਡੀ ਦੂਜੇ ਕਾਮਰੇਡ ਬਣ ਗਏ ਜਿਹੜੇ ਤਰਕ ਤਰਕ ਕਰਾਉਣੀ ਹਟ ਗੁਰੂ ਦੀ ਪਦਵੀ ਦੇ ਉੱਤੇ
तर्क की है जी, तर्कशील का तर्क की कामरेडा ने अखे जी किताब भी है गलत चीखते। तो मैं अगर जवाब दिता से जो मैं देना नहीं चाहता भी कल कोई किसी की भैन की चुनी ला लवे तो कहते भी यदा कि घस गया जी नवी लाए तो गल् तोड़िया वा फिर इन्हें कहना भी गलत नहीं उमरते। जेड़ा सिख गुरु की बेअदबी होती वेख के शांत नहीं था भड़कता नहीं वो अंदरों मर गया। ज्यो प्राणी जल बिन है मरता त्यों सिख बुर बिन मर जाए। जे पानी तो बिना जल पाता मर जाता है ना, असी गुरु तो बिना मरे हाँ तो अरदास की करनी चाहिए। अच अज एक अरदास करनी चाहिए है कि सतगुरु सच्चे पातशाह जी गैरतमंद बना दो, धर्मी बना दो, साडे अंदर अणख का एक किणका रख दियो भी जिथे थोड़ी बेअदबी होवे घट्टो घट्ट उत्थे साडा खून खोले।